जी मूसा भाई, अच्छा जी बोस जी, मैं ना तुहानू हुण इक जोड़े का शो कराण लगा। यह मेरा 22 नंबर जोड़ा है, बड़ा मजेदार जे पाने भी यार। स्पेशल बाकी मैं क्या, मैं तुहानू शो करावा 22 नंबर का। कबूतर बड़ा बड़ा है, वाह। बड़ा ही चंगा उड़िया होया कबूतर, बड़ा ही चंगा उड़िया होया कबूतर। एनू बड़े नामवर बंदिया ने भी मेरे को मंगिया, पर मैं जेड़ा ना उन्हां दा नाम ते नहीं लैंदा। बड़े नामवर बंदिया ने मेरे को कबूतर मंगिया, क्या कबूतर तो बेच दो सानू। की कबूतर है, की चीज है? भाई ना फिरोजपुरी कबूतर ने, ठीक है, वो कबूतर ने छपने केज वाली वेख रहे, अदर नहीं वेख रहे। माशा बहुत तक लगता जिम्मे मिया साहब वाला कबूतर भी बेच पिया है जी। फिरोजपुरी के नाल सलारे कबूतर ही ने, वो लगे हुए ने, वो चीज ही है। जो रिचनेस ले आ रहा ना अख दे विच, ने फिरोजपुरी ले आंदा हुंदा। फिरोजपुरी ते मियां साहब वाले जेडे सलारे कबूतर ना, काले सलारे, वो कबूतर ही ने भाण इन्हां दे विच, वो कबूतर लगे आया वे। ते माशाला साडे कोल ते भाण बड़ा अच्छा रिजल्ट है। ते मेरे एक दोस्त ने उन्हें मैंने कहा सी कि पैसे तिने तू कह चाहिए होणगे ना लै लई, जेड़ा तेरा दिल भर जाएगा ना और मैं दे रही। नहीं बहुत ठीक है, पिंडी तो ने माशाल्लाह बहुत अच्छा परिंदा है माशाल्लाह। पुत्र फिलहाल ना क्रीस च भी पिया है, झाड़े फुल पिया है। मौसम हुण जिस तरह गर्म हो रहा है, कई परिंदे मेरे हजे क्रीस ही ने, कई परिंदिया ने क्रीस अपनी खुद कंप्लीट कर लेती है। बहुत तगड़ा लास्ट वाले तीनों पर एक जिन्हें है इन सामने तो इंज गुन्या हुआ कबूतर है, बड़ी इंज कश्ती नुमा हटी बंद जोड़ माइनर या फासला है जोड़ा से जोड़ा तो भी कबूतरबाजी मानते हो भाई ने। मैं तुम्हें एक कबूतर का उन्हें शो करा रहे ना, 7 बजे तो पार ही बैंदा जे जो उड़ रहा है तो सिक्का बंद जोड़ ही ने। तो हूँ तुम मैं जोड़ आवागा तो दसना जोड़ उड़े कितने गए ने। अल्लाह जानता ही है जे इस गल, मेरी गल हकीकत ही जे इंज बंद रखता सी जोड़, तो मैं कहना हाँ कोई भी नहीं बेगा, वो कबूतर बेगा मेरा। तो मैं जोड़िया चुनो कबूतर पाया, रंग भी वहावगा लग्या पुराना मेरा, ठीक है, पैर च रिंग भी मेरे नंबर की पी हुई नज़र आएगा। तो इन्ने जोड़ खोले जे उन्हें हूँ ब्रीडिंग ही चाक, हूँ दसो मैं उन्होंने की कह, मैं वो गल कि ले जावा, बंद जोड़ बंद जोड़ बंद जोड़ मैं कितने ले जावगा। सही गल, लचक जानवर के जिसम की सब तो वो शर्त ही जे भाण यह गल यार है ना, जानवर के जिसम लचक है तो कबूतर कामयाब जे। सही गल है, वाह, इन्हें मैं माधी पाई हुई, बड़ी वही गल की। यह मेरा 22 नंबर जोड़ा है जिरा मैं तुम शो करवा रहा यार। माधी भी अजब ही है, ताड़ी मेहरबानी है, तुसी ये शो कराना आगे अपने दोस्तों ने साडा। बहुत अच्छा यार, बहुत अच्छी माधी है माशाल्लाह, कोशिश की थी। चलो तुहानू ताड़ा भी शौक हो जाए, तुसी आए हो खैर नाल सानू यार, बहुत मजेदार बहुत मजेदार माशाल्लाह सर, तुसी जदों मर्जी सानू आवाज मारो असीं हाजर हां। ताड़ी मेहरबानी, ताड़ी चाहत तुसी सानू याद कीता कि शो कराओ अपने ब्रीडर परिंदियां दा, ताड़ी मेहरबानी ताड़ी चाहत ही है। क्या बात है माशाल्लाह, मूसा भाई ना बड़ा पुराना तल्लुक है मेरा सारे तुहाडी नूं, और मैं भी मूसा भाई को बड़े कबूतर खरीदे हैं। मेरे नाल जिहड़ा वड्डा 22 नंबर जोड़ा हैगा उहदे जीरा कबूतर है, ते नाल मादी गोल्डन टाइप ही हैगी। मादी मैं मूसा भाई को ही लैके गया सी, और बहुत मैं कहांगा खुड्डे सब तो ज़्यादा रिजल्ट ही उस जोड़े का हैगा। मेहरबानी है जनाब जी, एडी चंगी साडे कोलों लभ गए ने। हालांकि मूसा भाई ने मैं थोड़ी एक्सपेंसिव दी थी लेकिन कोई नहीं, जो मेरे को रिजल्ट दे रहे हैं ना, ये भी क्रीस च पई हुई माती। अरे भी वेलो सी पार ना दी शेप केड़ी देखी जे, ओरी भी देखी जे, अरे भी देख लो। मैं बोल नहीं सकदा, मैं सिर्फ दिखा सकना वा। अच्छा सहारनपुरी हो तो नज़र आ जाता है, वेखो ना उन्हें साडे लोकल टैडी ने, यह पता लग रहा है कि टैडी मीडियम साइज, वो लंबे लंबे कबूतर है, लेंथ अच्छी है, कद्दावर कबूतर है माशाल्लाह।
मेरे मस्कत आले कबूतर ने मस्कत वाले हाँ मस्कत आले मैं उतो कुछ कबूतर मंगवाए सन 13 जोड़े उन्हां चो औलाद ही जी तुम शो करवा रहे माशाल्लाह जी बड़े अच्छे ने बड़े ही ज्यादा खूबसूरत ने कबूतर हूँ नहीं लभदे इत्थे नहीं लभन गए तुम मैं पट्ठी दिखाई है अलहमदुल्ला अलहमदुल्ला ए पीस नहीं लभेगा इत्थे किसी को अच्छा मेरे हिसाब ना जो टिपिकल मैर कबूतर ने साजी हूँ मेरा सा मैं रक्सगर आले जे कबूतर तुम कह रहे हो पर हूँ मैंने दिखाए तो सही कोई शौक तो कराए शौक नहीं कराते जे है भी ने ना तो शौक नहीं कराते यार शौक कराने लोगों को पता चले यार चीज़ अच्छी की होंगी है सिर्फ है दस दिन लोगों को थोड़ी नहीं अकल आ जाए परिंदे का पता लग जाए अच्छा परिंदा की चीज़ ही है पता लग जाए मुलायम मादी है तर मादी है कि राह चलते भी कबूतर ना ला दोगे ना तो इन्हें बच्चा उड़ाना ही उड़ाना सर जी मेरे एक दोस्त ने स्पेन दे डींगे उन्हों की छत हैगी जे उन्होंने सिर्फ यह बच्चा एरा एक भरा भेजे उन्होंने डब्बालिया च पाया तो उन्होंने बकोल के बहुत लंबा रिजल्ट आया तो तीसरी फिरती शाम को बच्चा बैठा ये सारे तुम दस रहे हैं बड़ी रिचनस मादी च है इनू राह चलते ना भी ला दोगे ना मैं हाले गल की मैं दस भी दिता कि इनू राह चलते ना भी ला दोगे तो इन्हें शाम पा देनी है ਇਹ 32 ਨੰਬਰ ਮੇਰਾ ਜੋੜਾ ਹੈ ਉਹਦੀ ਧੀ ਹੈ ਮਾਸ਼ਾਅੱਲਾ ਜੀ ਕੀ ਬਾਤ ਜੀ ਮੁਸਾ ਭਾਈ ਇਹ ਉਸ ਪੱਠੀ ਦਾ ਪਿਓ ਹੈ ਹਾਂ ਇਹ ਉਸ ਪੱਠੀ ਦਾ ਪਿਓ ਤਾਂ ਮਸਕਤ ਵਾਲੀ ਬਲੱਡ ਲਾਈਨ ਮਸਕਤ ਵਾਲੀ ਮੇਰੀ ਬਲੱਡ ਲਾਈਨ ਹੈ ਇਹ ਉਹਦਾ ਸ਼ੋਕ ਕਰਾਂਗਾ ਤਾਂ ਮਾਰਤੀ ਪੱਠੀ ਦਿਖਾਈਏ ਤੁਹਾਨੂੰ ਤੇ ਇਹ ਨਾਲ ਤੁਹਾਨੂੰ ਮੈਂ ਦਿਖਾ ਰਿਹਾ ਤੇ ਸ਼ੋਕ ਕਰੋ ਅੱਛਾ ਇੱਕ ਹੋਰ ਚੀਜ਼ ਜੀ ਜੀ ਅਸੀਂ ਕਬੂਤਰ ਦੇ ਸ਼ੋਕ ਤੋਂ ਪਹਿਲੇ ਜੀ ਜੀ ਜਿੰਨੇ ਕਬੂਤਰ ਆਏ ਨੇ ਛੋਟ ਗੁੰਦੇ ਦੇ ਕਬੂਤਰ ਆਏ ਨੇ ਠੀਕ ਹੈ ਛੋਟ ਗੁੰਦੇ ਤੋਂ ਮੁਰਾਦ ਬੜਾ ਦਰਾਜ਼ ਗੁੰਦਾ ਨਹੀਂ ਆਇਆ ਹਾਂਜੀ ਇਹਦੀ ਕੀ ਵਜ੍ਹਾ ਐਰੀ ਅਸੀਂ ਮੀਡੀਅਮ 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 ਬਸ ਬਸ ਮੀਡੀਅਮ ਮੀਡੀਅਮ ਵਾਲੀ ਜਿਹੜੀ ਗੱਲ ਹੈ ਨਾ ਉਹ ਇੱਥੇ ਹੀ ਮੁੱਕ ਜਾਂਦੀ ਹੈ ਉਹ ਇੱਥੇ ਹੀ ਮੁੱਕ ਜਾਂਦੀ ਹੈ ਲੋ ਯਾ ਵੇਖੋ ਅਸੀਂ ਹੁਣ ਵਕਤ ਦੇ ਨਾਲ ਚੱਲਨੇ ਪਏ ਆ ਇਹ ਮਸਕਤ ਵਾਲਾ ਕਬੂਤਰ ਜੀ ਇਹ ਮੇਨ ਕਬੂਤਰ ਹੀ ਆ ਮੇਰਾ ਵੱਡਾ ਇਹਨੂੰ 32 ਨੰਬਰ ਦੇ ਨਾਂ ਤੋਂ ਨਾ ਮੁਤਾਰਫ ਕਰਵਾਇਆ ਹੈ ਮੈਂ ਇਸ ਕਬੂਤਰ ਨੂੰ ਯਾਰ ਕਿਆ ਜਾਦੂਗਰ ਕਬੂਤਰ ਹੈਗਾ ये है जो जादूगर कबूतर क्या गोल हों डेला है क्या गोल हों शेप हैगी अख की और रिंग भी है अख च क्या बात है यार माशाल्लाह आउटस्टैंडिंग बर्ड बड़ा अच्छा सिर गोल तो बड़ा सिर दरम्यानी चुंझ वाह अमेजिंग अमेजिंग परिंदा है शोल्ड कुंदा है ना तो दरम्याने कुंदे है ना शोल्डर्स बड़े अच्छे है ना माशाल्लाह तेलना बंद 32 नंबर जोड़ा हाँ ऐ मेरा 32 नंबर पेर है अच्छा तू आड़े को जिन्ने डैडी ने वो बिल्कुल लम्बिया लत्ता ले रही सहारनपुरी बस है ना हाँ जी असा जी मैं फैंसी नहीं तैयार किए हुए जिन्हें मेरे परिंदे तुसी देखोगे इन्हों इंज उड़ा भी सकते हो इन्हों इंज तुसी जोड़ियां च भी पा सकते हो अगो इन्हों के बच्चे भी बच्चे कढ़न गए ते उड़न गए वो कैटागरी जिहड़ी तुसी देख रहे हो कलर भी नहीं मान क्या कबूतर हैगा माशाल्लाह क्या बात सर आपका शुक्रिया वाह ए मादी लाई हाँ जी एना लाए मादी ए मादी पाकिस्तानी जी सर जी ਇਹਦੇ ਨਾਲ ਦੀ ਧੀ ਲਾ ਉਹ ਨੋ ਨੋ ਧੀ ਦਾ ਜ਼ਰੂਰਤ ਹੀ ਨਹੀਂ ਸਰ
ਇਹਦੀ ਜਿਹੜੀ ਮੇਨ ਮਾਦੀ ਸੀ ਨਾ ਵੱਡੀ ਜਿਹੜੀ ਇਹਦੇ ਨਾਲ ਲੱਗੀ ਆਈ ਸੀ ਉਹ ਮਰ ਗਈ ਸੀ ਮੇਰੇ ਕੋਲ ਅੱਗੋਂ ਫਿਰ ਮੈਂ ਲਾ ਤੇ ਪਰ ਮੇਰੇ ਕੋਲ ਸ਼ੁਕਰ ਹੈ ਅਲਹਮਦੁਲਿਲਾ ਅਲਹਮਦੁਲਿਲਾ ਇਹਦੇ ਨਾਲ ਹੀ ਬੜਾ ਅੱਛਾ ਰਿਜ਼ਲਟ ਹੈ ਇਸ ਮਾਦੀ ਨਾਲ ਇੱਕ ਮਾਦੀ ਹੋਰ ਹੈ ਉਹਦੇ ਨਾਲ ਵੀ ਇਹਦਾ ਬਹੁਤ ਅੱਛਾ ਰਿਜ਼ਲਟ ਹੈ ਮੇਰੇ ਕੋਲ ਦੋ ਮਾਦੀਆਂ ਹੈ ਨੇ ਇਹਨਾਂ ਨਾਲ ਬਹੁਤ ਲੰਮਾ ਰਿਜ਼ਲਟ ਹੈ ਇਹਨਾਂ ਦਾ ਅਤੇ ਸ਼ੁਕਰ ਹੈ ਅੱਲਾ ਦਾ ਅੱਛਾ ਬੜੇ ਵੱਡੇ ਡਾਇਲ ਦੀ ਮਾਦੀ ਜੀ ਸਰ ਇਹ ਜਿਹੜੀ ਮਾਦੀ ਪਹਿਲੇ ਵਹਾਈ ਹੈ ਨਾ ਧੀ ਜੀ ਜੀ ਉਹ ਐਸੇ ਮਾਦੀ ਨਾਲ ਹੀ ਹੈ ਉਹ ਵੱਡੀ ਮਾਦੀ ਨਾਲ ਹੈ ਨਾ ਅੱਛਾ ਵੱਡੀ ਮਾਦੀ ਨਾਲ ਜਿਹੜੀ ਪਿਓਰ ਜੋੜਾ ਲੱਗਾ ਆਇਆ ਸੀ ਨਹੀਂ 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 ਜਿਹੜੀ ਮਰ ਗਈ ਹੈ ਨਾ ਉਸ ਤੋਂ ਬਾਅਦ ਇੱਕ ਮਾਦੀ ਮੈਂ ਲਾਈ ਸੀ ਉਹ ਅੰਡੇ ਦੇਣਾ ਬੰਦ ਕਰ ਗਈ ਹੈ ਔਰ ਹੀ ਉਲਾਦ ਹੀ ਸੀ ਪਰ ਇਹ ਨਰ ਦੀ ਕੁਆਲਿਟੀ ਹੈ ਹੀ ਜਿਹੋ ਜਿਹੀ ਮਰਜ਼ੀ ਮਾਦੀ ਲਾਈ ਇਹਨੇ ਆਪਣੇ 'ਤੇ ਹੀ ਬੱਚਾ ਲਿਜਾਣਾ ਇਸ ਨਰ ਨੇ ਯਾਰ ਇਹ ਵੀ ਮਾਦੀ ਬੜੀ ਅੱਛੀ ਇਹ ਮਾਦੀ ਤਾਂ ਹੈਗੀ ਮਹਿਰਾਂ ਵਾਲੀ ਪਿਓਰ ਸਹੀ ਹੈ ਬਿਲਕੁਲ ਸਹੀ ਮੇਰੇ ਹਿਸਾਬ ਨਾਲ ਤਾਂ ਉਹ ਵੀ ਨਰ ਮਹਿਰਾਂ ਵਾਲਾ ਲੇਕਿਨ ਹੁਣ ਤੁਸੀਂ ਕਹਿ ਰਹੇ ਤਾਂ ਮੰਨਣਾ ਪੈਣਾ ਉਹ ਸਰ ਜੀ ਦੇਖੋ ਮੈਂ ਐਵੇਂ ਤੁਹਾਨੂੰ ਆਖਾਂ ਮੈਂ ਇਹ ਕਬੂਤਰ ਜਿਸ ਘਰ 'ਚੋਂ ਖਰੀਦੇ ਹੋਏ ਆ ਨਾ ਉਸ ਘਰ ਉਸਤਾਦ ਸਖੀ ਹੁੰਦਾ ਜੀ ਉਸ ਘਰ 'ਚ ਅੱਛਾ ਲਾਹੌਰ ਤੇ ਬਾਹਰੋਂ ਵੀ ਤੁਸੀਂ ਕਬੂਤਰ ਖਰੀਦਦੇ ਲਾਹੌਰੀਆਂ ਵਰਗੇ ਕਬੂਤਰ ਹੈ ਨੇ ਉਹਨਾਂ ਕੋਲ ਨਾ ਜੀ ਨਾ ਲਾਹੌਰ ਵਗਰੇ ਕਬੂਤਰ ਮੇਨਟੇਨ ਕੀਤੇ ਹੋਏ ਕਬੂਤਰ ਕਿਸੇ ਪਾਸੇ ਨਹੀਂ ਹੈ ਹਰ ਬੰਦੇ ਨੇ ਨਾ ਕਬੂਤਰ ਬਣਾਏ ਨੇ ਆਪਣੇ ਤਰ੍ਹਾਂ ਦੇ ਪਰ ਲਾਹੌਰ ਵਗੈਰਾ ਮੈਂ ਕਹਿੰਦਾ ਲਾਹੌਰੀਆਂ ਤੋਂ ਵੱਧ ਕੇ ਕੋਈ ਸ਼ੈ ਨਹੀਂ ਹੋ ਸਕਦੀ ਜਿਸ ਘਰ ਵੀ ਗਏ ਹਾਂ ਲਾਹੌਰ ਦੇ ਵਿੱਚ ਮਾਸ਼ਾਅੱਲਾ ਮਜ਼ਾ ਆਇਆ ਅਤੇ ਪਰ ਰੇਟ ਵੱਲੋਂ ਗੱਲ ਕਰਾਂ ਤਾਂ ਕੁਛ ਨਾ ਪੁੱਛੋ ਸਾਡੀ ਬੱਸ ਹੋ ਜਾਂਦੀ ਜੇ ਹਾਲਾਂਕਿ ਕੰਮ ਕਰੀਦਾ ਸੀ ਪਰ ਬੱਸ ਹੋ ਜਾਂਦੀ ਸਾਡੀ ਲਾਹੌਰੀਆਂ ਦੇ ਰੇਟ ਜ਼ਿਆਦਾ ਨੇ ਰੇਟ ਬਹੁਤ ਤੇਜ਼ ਨੇ ਯਾਰ ਅੱਲਾ ਜਾਣਦਾ ਜੀ ਇੰਨੇ ਕੁ ਤੇਜ਼ ਹੀ ਗਏ ਨੇ ਲੇਕਿਨ ਕਬੂਤਰ ਵੀ ਤਾਂ ਸਾਰੇ ਲਾਹੌਰ 'ਚ ਹੀ ਪਏ ਨੇ ਕਬੂਤਰ ਬਹੁਤ ਚੰਗੇ ਪਏ ਪਰ ਰੇਟ ਮਾੜੇ ਬੰਦੇ ਤੋਂ ਗੁਜ਼ਰ ਗਿਆ ਆ ਮਾੜਾ ਬੰਦਾ ਕਿੰਨੀ ਸ਼ੋਕ ਕਰੇਗਾ ਜੀ ਸਹੀ ਗੱਲ ਹੈ ਹੁਣ ਮੈਨੂੰ ਕੋਈ ਫੋਨ ਕਰਕੇ ਕਹਿੰਦਾ ਹੈ ਭਾਈ ਜਾਨ ਮੈਨੂੰ ਚੰਗਾ ਜੋੜਾ ਚਾਹੀਦਾ ਹੁਣ ਉਹ ਬੰਦਾ ਮੈਨੂੰ ਕੀ ਕਹਿੰਦਾ ਕਹਿੰਦਾ ਜੀ 8-10 ਹਜ਼ਾਰ ਦਾ ਨੈੱਟ ਉੱਤੇ ਜੋੜਾ ਹੀ ਲੱਭਦੇ ਤੇ ਤੁਸੀਂ ਐਵੇਂ ਸਾਨੂੰ 25-30 ਹਜ਼ਾਰ ਕਹੀ ਜਾ ਰਹੇ ਹੋ ਮੈਂ ਕਿਹਾ ਯਾਰ 25-30 ਹਜ਼ਾਰ ਵਾਲੇ ਹੈ ਨੇ ਤੇ ਮੈਂ 25-30 ਹਜ਼ਾਰ ਕਹਿ ਰਿਹਾ ਮੈਂ ਕਿਹਾ ਮੈਂ 5 ਹਜ਼ਾਰ ਵਾਲਾ ਵੀ ਲਾਨਾ ਹੀ ਆ ਨਾ ਮੈਂ 25-30 ਹਜ਼ਾਰ ਵਾਲਾ ਤੁਹਾਨੂੰ ਵਹਾ ਰਿਹਾ ਤੇ 25-30 ਹਜ਼ਾਰ ਵਾਲੇ ਹੀ ਵਹਾਣਾ ਨਾ ਸਹੀ ਗੱਲ ਅੱਛਾ ਤੁਸੀਂ ਟੈਡੀ ਜਿੰਨੇ ਵੀ ਵਹਾ ਰਹੇ ਹੋ ਨਾ ਇਹ ਅੰਦਰ ਨਹੀਂ ਛੱਡਨੇ ਕੇਚੇ ਛੱਡਦੇ ਆ ਜ਼ਰਾ ਇਹਨਾਂ ਨੂੰ ਕੋਈ ਗੱਲ ਨਹੀਂ ਮੈਂ ਸਰਕਾਰ ਤੁਹਾਨੂੰ ਸ਼ੋਅ ਕਰਾਣਾ ਨੋ ਪ੍ਰੋਬਲਮ ਮੈਂ ਤੁਹਾਨੂੰ ਸ਼ੋਅ ਕਰਾਣਾ ਵਾ ਮਸਕਤ ਵਾਲੇ ਨੇ ਹਾਂਜੀ ਭਾਈ ਇਹ ਤੁਹਾਨੂੰ ਮੈਂ ਇੱਕ ਜੋੜਾ ਮਸਕਤ ਵਾਲਾ ਦਿਖਾਣ ਲੱਗਾ ਇਹਦਾ ਨੰਬਰ ਹੈ 79 79 ਨੰਬਰ ਮੇਰਾ ਜੋੜਾ ਹੀ ਆ ਜੇ 79 ਵਾਲੇ ਵੀ ਰੱਖੇ ਜੀ 79 ਦੇ ਨੇ ਨੇ ਸਰ ਇਹ ਟੈਡੀ ਨੇ ਮਾਸ਼ਾਅੱਲਾ ਮੇਰੇ ਕੋਲ ਗਿਣਤੀ ਦੇ ਅਸੀਂ 3-4 ਜੋੜੇ ਨੇ ਜਿਨ੍ਹਾਂ ਦੀ ਅੱਗੋਂ ਮੇਰੇ ਕੋਲ ਬਰੀਡ ਅੱਛਾ ਇਹ ਥੋੜੀ ਡਿਫਰੈਂਟ ਕੈਟਾਗਰੀ ਆਈ ਹੈ ਹਾਂਜੀ ਇਹ ਥੋੜੀ ਜੀ ਚੇਂਜ ਕਰਤੀ ਮੋਰਾ ਮੇਲ ਵੀ ਚੇਂਜ ਹੈਗਾ ਹਾਂਜੀ ਇਹਨਾਂ ਦਾ ਥੋੜਾ ਜਿਹਾ ਚੇਂਜ ਕਰਤਾ ਨਾ ਇਹ ਕਰੀਸ ਹੀ ਚੀ ਹੋਏਗੀ ਮਾਟੀ ਕਰੀਸ ਹੀ ਐਸਟਮ ਤੁਹਾਡੇ 90% ਸਾਰੇ ਕਬੂਤਰ ਪਏ ਸਾਡੀ ਮੌਸਮ ਜਿਵੇਂ ਗਰਮ ਹੁੰਦਾ ਹੈ ਜਾਨਵਰ ਫੌਰੀ ਤੌਰ ਤੇ ਆਪਣੇ ਜਿਸਮ ਨੂੰ ਫਰੈਸ਼ ਕਰਦਾ ਹੈ ਹਾਂ ਯਾਰ ਵੈਸੇ ਪਰ ਪਰਿਆਂ ਦਾ ਬੜਾ ਵੱਡਾ ਹੈਗਾ ਬਹੁਤ ਵੱਡਾ ਪਰ ਹੈਗਾ ਮਾਸ਼ਾਅੱਲਾ ਮੈਂ ਤੁਹਾਡੇ ਇਸ ਚੈਨਲ ਉੱਤੇ ਯਕੀਨ ਮੰਨੋ ਅਰਬਾਜ਼ ਭਾਈ ਉਹ ਕਬੂਤਰ ਦਾ ਹਾਂ ਨੇ ਜਿਹੜਾ ਕੋਈ ਬੰਦਾ ਆਵੇ ਨਾ ਮੈਂ ਕਬੂਤਰ ਨਹੀਂ ਵਹਾਂਦਾ ਉਹਨਾਂ ਨੂੰ ਮੈਂ ਕਿਹਾ ਭਾਈ ਨੋ ਰਿਹਾ ਨਾ ਕਰ ਸ਼ੋਕ ਵੀ ਨਹੀਂ ਕਰਵਾਇਆ ਕੀ ਬਾਤ ਹੈ ਯਾਰ ਇਹ ਮੇਨ ਮੇਰੇ ਕਬੂਤਰ ਨੇ ਜਿਨ੍ਹਾਂ ਦਾ ਮੈਂ ਤੁਹਾਨੂੰ ਸ਼ੋਕ ਕਰਵਾ ਰਿਹਾ ਮੇਨ ਜੋੜੇ ਨੇ ਮੇਰੇ 4 ਜੋੜੇ ਨੇ ਜਿਨ੍ਹਾਂ 'ਚ ਮੈਂ 3 ਜੋੜਾ ਮੈਂ ਤੁਹਾਨੂੰ ਇਹ ਦਿਖਾ ਰਿਹਾ ਇਹਦੇ ਪੁੱਤਰ ਵੀ ਇਹਨਾਂ ਵਗਰੇ ਹੀ ਨੇ ਇਹਦੇ ਪੁੱਤਰ ਵੀ ਆਉਂਦੇ ਨੇ ਇਹਨਾਂ ਦੇ ਪੁੱਤਰ ਇੰਜ ਦੇ ਹੀ ਨੇ ਇਹ ਆਪਣੇ ਰੰਗ ਤੋਂ ਵੱਖਰੇ ਨਹੀਂ ਹੁੰਦੇ ਭਾਵੇਂ ਇਹਨਾਂ ਦੀ ਕੁਆਲਿਟੀ ਹੈ ਇਹਦੇ ਉੱਤੇ ਕੋਟ ਵੀ ਬੜਾ ਵੱਡਾ ਹੈਗਾ ਪਰ ਵੀ ਬੜੇ ਜ਼ਿਆਦਾ ਹੈਗਾ ਪਰਾਂ ਦੇ ਤੇ ਸਾਰੀ ਗੇਮ ਹੈਗੀ ਵਾਹ ਅੱਛਾ ਅੱਛਾ ਬੁਰਾ ਬੜਾ ਮਨਾ ਭਾਵੇਂ ਇਹ ਕਬੂਤਰ ਜਿਹੜੇ ਨੇ ਇਹਨਾਂ ਨੂੰ ਮੈਂ ਨਹੀਂ ਫੜਦਾ ਅੱਲਾ ਜਾਣਦਾ ਜੇ ਮੈਂ ਨਹੀਂ ਫੜਦਾ ਇਹ ਕਬੂਤਰਾਂ ਨੂੰ ਸਿਰਫ ਇਹਨਾਂ ਨੂੰ ਕਹਿੰਦਾ ਪੁੱਤਰ ਫਿਰਦੇ ਰਹੋ ਸ਼ੋਕ ਪੂਰਾ ਕਰਾਓ ਤੁਹਾਨੂੰ ਵੇਖ ਲਈਦਾ ਵੀ ਦਿਲ ਖੁਸ਼ ਹੋ ਜਾਂਦਾ ਕਿਆ ਪਾਰ ਹੈਗਾ ਮਾਸ਼ਾਅੱਲਾ ਇਹਦਾ ਹੀ ਹੈ 10ਵਾਂ ਪਰ ਆ ਰਿਹਾ ਹੈ ਹਾਂ ਲੇਕਿਨ ਪਰ ਦੇ ਉੱਤੇ ਪਰ ਚੜਿਆ ਹੋਇਆ ਸਰ ਰੇਸ਼ਮ ਹੈ ਪੂਰਾ ਇੰਜ ਟ੍ਰੇਲ ਬਣੀ ਹੈ ਪੂਰਾ ਰੇਸ਼ਮ ਗੋਲਾ ਹੀ ਹੈ ਰੇਸ਼ਮ ਗੋਲਾ ਜਿਵੇਂ ਟ੍ਰੇਨ ਦੇ ਡੱਬੇ ਨਹੀਂ ਹੁੰਦੇ ਡੱਬੇ ਦੇ ਨਾਲ ਡੱਬਾ ਜੁੜਿਆ ਹੈ ਇਹਨਾਂ ਨੂੰ ਸਿਰਫ ਅਸੀਂ ਦਾਣਾ 3 ਤਰ੍ਹਾਂ ਦਾ ਪਾਈਦਾ ਤੇ ਉਸ ਤੋਂ ਇਲਾਵਾ ਸਾਰਾ ਇਹਨਾਂ ਨੂੰ ਮਲਟੀ ਸਮਾਨ ਪੈਂਦਾ ਮਲਟੀ ਵਿਟਾਮਿਨ ਜਿੰਨੇ ਨੇ
ਅਸੀਂ ਉਹ ਪਾਉਂਦੇ ਪਏ ਹਾਂ ਇਹਨਾਂ ਨੂੰ ਤੇ ਮਾਸ਼ਾਅੱਲਾ ਸ਼ੁਕਰ ਮੇਰੇ ਪਰਵਰ ਦੀ ਗਾਤ ਹੈ ਵੀ ਬਿਹਤਰੀਨ ਨੇ ਸਾਡੇ ਬੰਦੇ ਸਾਡੇ ਸ਼ੌਕ ਦੇ ਨੇ ਇਹਨਾਂ ਨੂੰ ਹੁਣ ਕੇ ਚ ਛੱਡੋ ਜ਼ਰਾ ਸਾਰੇ ਮੈਂ ਤੁਹਾਨੂੰ ਸ਼ੌਕ ਕਰਾ ਓਏ ਹੋਏ ਕੀ ਬਾਤ ਹੈ ਮਾਸ਼ਾਅੱਲਾ ਸਨਲ ਵੀ ਬੜੇ ਨੇ ਤੇ ਖਲੋਨੀਆਂ ਵੀ ਬੜੀਆਂ ਅੱਛੀਆਂ ਅੱਗੇ ਪਾਈ ਦਾ ਪਿੱਛੇ ਕਰੀ ਦੇ ਤਾਂ ਕਿ ਪਰ ਨਹੀਂ ਖਰਾਬ ਕਰਦੇ ਜੀ ਮੂਸਾ ਭਾਈ ਕਿਹੜੀ ਕਬੂਤਰ ਹੈਗੇ ਨੇ ਇਹ ਸਰ ਜੀ ਕਬੂਤਰ ਇਹਨਾਂ ਦਾ ਨਾਮ ਹੈ ਸ਼ਾਮੂ ਰੱਖਿਆ ਹੈ ਸ਼ਾਮੂ ਹਾਂ ਇਹ ਮੇਰੀ ਸ਼ਾਮੂ ਨਸਲ ਹੈ ਇਹਨਾਂ ਦਾ ਸ਼ਾਮੂ ਬਲੱਡ ਲਾਈਨ ਤੇ ਮਾਸ਼ਾਅੱਲਾ ਜੀ ਮੇਰੇ ਅੱਛੇ ਕਬੂਤਰ ਨੇ ਸ਼ਾਮੂ ਜਿਹੜੇ ਕੁੱਕੜ ਨੇ ਉਹਨਾਂ ਤੋਂ ਰੱਖੇ ਨੇ ਨਾ ਸ਼ਾਮੂ ਉਹਨਾਂ ਦਾ ਹੀ ਹੈ ਤੇ ਪਰ ਕਰਤੂਤਾਂ ਇਹਨਾਂ ਦੀਆਂ ਸ਼ਾਮ ਵਾਲੀਆਂ ਹੀ ਸਨ ਤੇ ਇਸੇ ਲਈ ਸ਼ਾਮ ਨੂੰ ਸ਼ਾਮੂ ਕਰ ਦਿੱਤਾ ਵੇ ਮੈਂ ਤੇ ਇਹਨਾਂ ਦਾ ਬੜਾ ਅੱਛਾ ਰਿਜ਼ਲਟ ਇਹਨਾਂ ਦਾ ਬੱਚਾ ਵੀ ਕਦੀ ਬਣਨ ਦੀ ਲੋੜ ਨਹੀਂ ਪਈ ਬਸ ਖੁੱਡਿਓ ਕੱਢੋ ਤੇ ਬਾਹਰ ਛੱਡ ਦਵੋ ਠੀਕ ਠੀਕ ਚੌਥੀ ਪੰਜਵੀਂ ਪਰਵਾਹ ਦੇ ਵਿੱਚ ਤੁਹਾਡੇ 5-6 ਘੰਟੇ 7 ਘੰਟੇ ਸ਼ੁਰੂ ਹੋ ਜਾਣਗੇ ਇਹਨਾਂ ਦੇ ਤੇ ਬਾਅਦ ਚੋਂ ਚੱਲ ਸੋ ਚੱਲ ਤੇ ਅੱਗੋਂ ਇਹਨਾਂ ਦੀਆਂ ਔਲਾਦਾਂ ਨੂੰ ਵੀ ਅੱਗੋਂ ਜੋੜੇ ਪਾਓ ਅੱਛਾ ਇਹ ਥੋੜ੍ਹੇ ਨਾ ਮਜ਼ਬੂਤ ਹੈਗੇ ਨੇ ਦੂਸਰੇ ਕਬੂਤਰਾਂ ਥੋੜ੍ਹੇ ਸਖਤ ਹੋਣਗੇ ਇਸ ਲਈ ਸਖਤ ਹੋਣਗੇ ਭਾਵੇਂ ਇਹਨਾਂ ਨੂੰ ਮੈਂ ਨਾ ਬਾਹਰ ਕੱਢਦਾ ਹੀ ਨਹੀਂ ਹਾਂ ਇਹਨਾਂ ਨੇ ਸਿਰਫ ਕਿ ਖੁੱਡੇ ਦੇ ਅੰਦਰ ਹੀ ਰਹਿਣਾ 5x5 ਦਾ ਖੁੱਡਾ ਇਹਨਾਂ ਨੇ ਉਹਦੇ ਵਿੱਚ ਹੀ ਰਹਿਣਾ ਠੀਕ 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 ਇਹ ਮਾਦੀ ਸਖਤ ਤਾਂ ਨਹੀਂ ਕਵਾਂਗੇ ਇਹਨਾਂ ਨੂੰ ਮੈਂ ਇਹਨਾਂ ਨੂੰ ਸਖਤ ਕਹਿਣਾ ਵਾ ਮੈਂ ਸਖਤ ਕਹਿਣਾ ਵਾ ਇਹਨਾਂ ਤੁਸੀਂ ਸਖਤ ਉਸ ਸੈਂਸ 'ਚ ਕਹਿ ਰਹੇ ਹੋ ਕਿ ਗਰਮੀ ਬੜੀ ਬਰਦਾਸ਼ਤ ਕਰਦੇ ਨੇ ਇਹ ਗਰਮੀ ਬੜੀ ਬਰਦਾਸ਼ਤ ਕਰਦੇ ਨੇ ਉਸ ਸੈਂਸ 'ਚ ਕਹਿ ਰਹੇ ਹੋ ਸਖਤ ਤਾਂ ਨਹੀਂ ਹੈਗੇ ਨਹੀਂ ਉਂਝ ਅਸੀਂ ਕਹੀਏ ਤੇ ਬਿਲਕੁਲ ਸੌਫਟ ਹੀ ਨੇ ਹਾਂ ਲੇਕਿਨ ਹੈ ਨਾ ਇਹਨਾਂ ਦੀ ਹੱਡੀ ਬੜੀ ਮਜ਼ਬੂਤ ਹੈਗੀ ਇਹ ਜੋੜ ਬੜੇ ਦਰਮਿਆਨੇ ਭੋਲੇ ਹੈਗੇ ਨੇ ਕਈ ਉਸਤਾਦ ਕਹਿੰਦੇ ਨੇ ਜੀ ਇਹ ਲੱਕ ਤੇ ਵਜ਼ਨ ਪਾਓ ਤੇ ਇਹਨਾਂ ਨੂੰ ਵਜ਼ਨ ਪਾਓ ਇੰਜ ਲਾਇਆ ਜੀ ਗਾਰਡਰ ਹੀ ਨੇ ਐਂ ਬੂਟਾ ਫੇੜੋ ਕੋਈ ਚੱਕਰ ਨਹੀਂ ਲਿਫਣਗੇ ਨਹੀਂ ਲਿਫਣਗੇ ਨਹੀਂ ਉਹ ਐਸੇ ਗੱਲੋਂ ਮਜ਼ਬੂਤ ਗਿਆ ਮੈਂ ਇਹ ਵੱਡੀ ਮਾਦੀ ਹੈਗੀ ਹਾਂਜੀ ਇਹ ਮੇਰੀ ਵੱਡੀ ਮੇਨ ਮਾਦੀ ਹੈ ਸ਼ਾਮ ਦਾ ਕਲਰ ਵੀ ਬੜੇ ਮਜ਼ਦਾਰ ਨੇ ਕੀ ਬਾਤ ਆ ਅੱਛਾ ਮੈਂ ਇਹਨਾਂ ਨੂੰ ਨਾ ਇੱਕ ਟਾਈਮ ਰਾਇਲ ਟੈਡੀਆਂ 'ਚ ਵੀ ਸ਼ੁਮਾਰ ਕੀਤਾ ਹੋਇਆ ਜੇ ਇਹਨਾਂ ਨੂੰ ਉੱਧਰ ਵੀ ਇਸਤੇਮਾਲ ਕਰਕੇ ਦੇਖਿਆ ਜੇ ਫਿਰ ਇਹਨਾਂ ਨੂੰ ਮੈਂ ਚੌਧਰੀ ਸਾਹਿਬ ਵਾਲੇ ਕਬੂਤਰਾਂ 'ਚ ਵੀ ਇਸਤੇਮਾਲ ਕਰਕੇ ਦੇਖਿਆ ਜੇ ਫਿਰ ਇਹਨਾਂ ਨੂੰ ਮੈਂ ਕ੍ਰਾਸ 'ਚ ਵੀ ਇਸਤੇਮਾਲ ਕਰਕੇ ਦੇਖਿਆ ਆ ਵੇ ਅਤੇ ਮੈਨੂੰ ਹਰ ਪਾਸੇ ਇਹਨਾਂ ਨੇ ਆਪਣਾ ਮੁਤਮੀਨ ਕੀਤਾ ਵੇ ਕੀ ਬਾਤ ਮਾਸ਼ਾਅੱਲਾ ਅਤੇ ਉਸ ਮੁਤਮੀਨ ਤੋਂ ਹੋ ਕੇ ਫਿਰ ਇਹਨਾਂ ਨੂੰ ਮੈਂ ਜਿਹੜਾ ਨਾ ਇਹ ਆਪਸ 'ਚ ਇਹ ਲਗਾਏ ਨੇ ਇਹ ਰੰਗ ਨੂੰ ਪਹਿਲੇ ਮੈਂ ਕ੍ਰੋਸ 'ਚ ਹੀ ਲਗਾਏ ਸਨ ਇਹ ਰੰਗ ਯਾਰ ਕੀ ਬਾਤ ਹੈ ਵਾਹ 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 ਕੀ ਪਾ ਰਿਹਾ ਹੈਗਾ ਮਾਸ਼ਾਅੱਲਾ ਬਹੁਤ ਅੱਛੇ ਪਾ ਰਹੇ ਹੈਗੇ ਬੜੀ ਵੱਡੀ ਤਰਤੀਬ ਹੈਗੀ ਪਰ ਮੇਰੇ ਕੋਲ ਸ਼ਾਮੂ ਮੇਨ ਨਾ ਦੋ ਜੋੜੇ ਨੇ ਤਿੰਨ ਜੋੜੇ ਸਨ ਇੱਕ ਵਾਰੀ ਮਾਦੀ ਮਰ ਗਈ ਤੇ ਬਾਕੀ ਹੁਣ ਮੇਰੇ ਕੋਲ ਮੇਨ ਦੋ ਹੀ ਜੋੜੇ ਹੈਗੇ ਨੇ ਤੁਹਾਨੂੰ ਉਹ ਦੋਵਾਂ ਦਾ ਸ਼ੋਅ ਕਰਵਾਉਂਦੇ ਹਾਂ ਬਾਕੀ ਤੁਸੀਂ ਇਹਨਾਂ ਦੇ ਪੱਠੇ ਛੱਟੇ ਵੇ ਨਾ ਫਿਰ ਦੱਸਣਾ ਕੈਸੇ ਨੇ ਅੱਛਾ ਇਹਨਾਂ ਚੋਂ ਇੱਕ ਕਾਲਾ ਜਿਹਾ ਵੀ ਨਿਕਲਿਆ ਸੀ ਚੀਨਾ ਜਿਹਾ ਉਹ ਵੀ ਭਾਓ ਹਾਂਜੀ ਮੈਂ ਤੁਹਾਨੂੰ ਉਹਦਾ ਸ਼ੋਅ ਵੀ ਕਰਾ ਦਿੰਦਾ ਇਹਨਾਂ 'ਚ ਨਾ ਲਾਲ ਡੋਰੇ ਵਾਲੀਆਂ ਅੱਖਾਂ ਵੀ ਨੇ ਅਤੇ ਬੋਸਕੀ ਅੱਖਾਂ ਦੇ ਵੀ ਨੇ ਪਰ ਮੈਂ ਅੱਗੋਂ ਇਹਨਾਂ ਨੂੰ ਨਾ ਹੁਣ ਬੋਸਕੀ ਅੱਖਾਂ 'ਤੇ ਕਰ ਰਿਹਾ ਵਾਂ ਜ਼ਿਆਦਾ ਉਹਨਾਂ 'ਤੇ ਹਾਂ ਹੁਣ ਇਹਨਾਂ ਨੂੰ ਮੈਂ ਬੋਸਕੀ ਅੱਖ 'ਤੇ ਲਿਆ ਰਿਹਾ ਪਹਿਲੇ ਦਰਅਸਲ ਲਾਲ ਡੋਰੇ ਵਾਲੀਆਂ ਅੱਖਾਂ ਦੇ ਸਨ ਇਹਨਾਂ ਨੂੰ ਹੁਣ ਬੋਸਕੀ ਅੱਖ 'ਤੇ ਲਿਆ ਰਿਹਾ ਵਾਂ ਜਿਸ ਤਰ੍ਹਾਂ ਦੇ ਉਹ ਲਾਲ ਤੇ ਬੋਸਕੀ ਮਿਕਸ ਹੈਗਾ ਨਾ ਉਹ ਕੀ 32 ਨੰਬਰ ਹਾਂਜੀ 32 ਨੰਬਰ ਤੇ ਬਾਅਦ ਲੱਗੇ ਹੋਏ ਆ ਮਿਹਨਤ ਕਰ ਰਹੇ ਆ ਇਹੀ ਕੁਝ ਸਿੱਖਣਾ ਹੀ ਹੈ ਇਹੀ ਸਟਰਗਲ ਅੱਛਾ ਮਾਦੀ ਦਾ ਕੁੰਦਾ ਦਰਾਸ ਸੀ ਤੇ ਇਹਦਾ ਉਹਨਾਂ ਹੀ ਸ਼ੋਰਟ ਹੈ ਤੇ ਬਗਲਾਂ ਵੇਖੋ ਸ਼ੋਰਟ ਕੁੰਦੇ ਵਾਲੇ ਕਬੂਤਰ ਦੇ ਨਾ ਬਗਲ ਬੜੀ ਵੱਡੀ ਹੋਏਗੀ ਹਾਂਜੀ ਸਰ ਜੀ ਇਹ ਬੈਲੈਂਸ ਬਣਾਇਆ ਨਾ ਅਸੀਂ ਆਪਣਾ ਰੰਗ ਨਾ ਖਰਾਬ ਹੋਏ ਬੈਲੈਂਸ ਬਣ ਜਾਵੇ ਕੀ ਬਾਤ ਹੈ ਮਾਸ਼ਾਅੱਲਾ ਲੋਈ ਦੋਸਤੋ ਇਹ ਵੀ ਉਸੇ ਬਲੱਡ ਲਾਈਨ 'ਚ ਹੀ ਇਹ ਸਰ ਉਸੇ ਜੋੜੇ ਦਾ ਬੱਚਾ ਜੇ ਜਿਹੜਾ ਤੁਹਾਨੂੰ ਦਿਖਾਇਆ ਨਾ ਮੈਂ ਅੱਛਾ ਉਸੇ ਜੋੜੇ ਦਾ ਹੀ ਹੈ ਹਾਂ ਇਹ ਉਸੇ ਜੋੜੇ ਦਾ ਬੱਚਾ ਹੀ ਹੈ ਸ਼ਾਮੂ ਹਾਂਜੀ ਸ਼ਾਮੂ
ਵਾਹ ਮਾਸ਼ਾਅੱਲਾ ਜੀ ਇਹ ਨਵੇਂ ਮਾਡਲ ਵਿੱਚ ਜਿਹੜਾ ਨਾ ਅਸੀਂ ਤਿਆਰ ਕਰਨੇ ਪਏ ਹਾਂ ਪਰਿੰਦਿਆਂ ਨੂੰ ਨਾ ਯਾਰ ਵਾਹ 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 ਕੀ ਪਾਰ ਹੈਗਾ ਨੌਵਾਂ ਦਸਵਾਂ ਇੱਕਦਮ ਬਰਾਬਰ ਹੈਗੇ ਨੇ ਮਾਸ਼ਾਅੱਲਾ ਜੀ हेलो ये तो मैं हूँ वड़ा कबूतर या वड़ी माटी का सारे तो मेन जोड़ा है मेन जोड़ा वो सी वो सी उस तो बाद मेन जोड़ा वो है तो दूजा मेन जोड़ा है वे अच्छा उस तो बाद इन्ना दी बारी हां उस तो बाद दूजे नंबर पे ये जोड़ा आंदा है मेरा ना वड़ा शो कर रहा है एदा बच्चा डींगे रे बीच बड़ा लम्मा रिजल्ट कटदा पिया है इंशाल्लाह दो भरा आ रहे अगों जेड़े ने ना ओ उथे रिजल्ट कढ़नगे इंशाल्लाह डींगा शहर च डींगे शहर हाँ जी डींगे शहर च भी बड़ी कबूतरबाजी है साजी लो गड्डियां उड़दियां पईयां ने बड़ा मजेदार मेंटेन कबूतर है हेलो जी एरी माती माशाल्लाह जी क्या बात वाह ए तन मैं दो मेन जोड़े दिखाते ने ते अगो ना रे जेड़े ना बच्चे ने ए तानू ओ दिखाए ने मैं ए जेड़ा उन जोड़ा तन दिखाया ना ए औरा बच्चा ही आवे जेड़ा मैं काट के पाया वे क्या बात है यार क्या स्टैंडिंग ओवेशन है असीं तुहानूं ला लखे कबूतरां दा शौक करवा रहे हैं और दी बेस्ट क्वालिटी वाले परिंदे बहुत आला और पुराने पुरानी नस्लां दे कबूतर ने जिहड़े कि अजकल बहुत घट नज़र आते हैं सब तो पहले मेरे हाथ है कबूतर हैगा ब्रीड वाइज मूसा भाई दसनगे ਬਰੀਡ ਵਾਈਜ਼ ਸੱਜੀ ਇਹਨਾਂ ਨੂੰ ਅਸੀਂ ਘਮਾਗਰ ਬੋਲ ਦਾਂਗੇ ਠੀਕ ਹੈ ਕਲਰ ਵਾਲੋ ਮਾਮਦੀ ਨੇ ਜੇ ਗੋਲਡਨ ਜੇ ਬਹੁਤ ਆਲਾ ਯਾਰ ਪਰਿੰਦਾ ਹੈਗਾ ਬਾਡੀ ਜੰਬੋ ਸਾਈਜ਼ ਦੀ ਹੈ ਅੱਖ ਸ਼ਾਰਕ ਹੈ ਨੀਲਾ ਰਿੰਗ ਮੋਟਾ ਵੇ ਆ ਵੇਖੋ ਪਾਸ ਯਾਰ ਕੀ ਪਰਿੰਦਾ ਹੈਗਾ ਮਾਸ਼ਾਅੱਲਾ ਇਹਨਾਂ ਦੀ ਅੱਖਾਂ ਹੀ ਨਹੀਂ ਮਾਨ पर्दा दोबारा शौक करो की पर बहुत ही आला परिंदा है इन्ना मुलायम इन्ना रेशम सिल्की कबूतर है और पुराने कबूतर चो है जी और एडी वी छाती वाला कबूतर कितने लभद ने अजक बिल्कुल लाइट वेट बिल्कुल लाइट वेट वेट नहीं होगा साइज सुइज जंबो साइज है पर वेट नहीं जे इन्ना दे ਇਹ ਗੱਲ ਹੈ ਕਿ ਮੇਰੇ ਕੋਲ ਜਿੰਨੇ ਕਬੂਤਰ ਨੇ ਕਿਸੇ ਦਾ ਵੇਟ ਨਹੀਂ ਹੋਏਗਾ ਸਾਈਜ਼ ਸੁਈਜ਼ ਬੜੇ ਵੱਡੇ ਹੋਣਗੇ ਵੇਟ ਨਹੀਂ ਹੋਏਗਾ ਇਹਨਾਂ ਦਾ ਤੁਸੀਂ ਵੇਖ ਲਓ ਜੰਬੋ ਸਾਈਜ਼ ਦਾ ਕਬੂਤਰ ਹੈ ਲੇਕਿਨ ਵੇਟ ਮਤਲਬ ਬਿਲਕੁਲ ਐਕੂਰੇਟ ਹੈਗਾ ਬਿਲਕੁਲ ਇਹਦੇ ਨਾਲ ਨਾ ਇਹ ਸੰਧੂਰੀ ਪਲਕਾਂ ਲਈ ਫੀਮੇਲ ਪਾਈ ਜੇ ਮੈਂ
ਕਸੀ ਮਾਦੀ ਪਾਈ ਹੈ ਮਾਦਰੀ ਟੈਪ ਇਹਦਾ ਨੰਬਰ ਵੀ ਪਤਾ ਕੀ ਜੇ 100 ਨੰਬਰ ਜੋੜੇ ਦਾ ਨੰਬਰ ਵੀ 100 ਪਾਇਆ 100 ਸਾਲਾ ਦਾ ਇਹਨੂੰ 100 ਨੰਬਰ ਪਾਇਆ ਆ ਜੇ ਮੈਂ ਵਾਹ ਵਾਕੀ 100 ਨੰਬਰ ਬੜੇ ਤੇਜ਼ ਕਬੂਤਰ ਬਾਜ਼ ਤੁਸੀਂ ਕਹਿੰਦੇ ਤੇਜ਼ ਕਬੂਤਰ ਬਾਜ਼ ਅਸੀਂ ਕਰੇ ਅਸੀਂ ਤਾਂ ਬਸ ਸ਼ੌਕੀਨ ਹੀ ਹਾਂ ਯਾਰ ਤੁਹਾਡੇ ਨਾਲ ਪਰਿੰਦੇ ਸ਼ੇਅਰ ਕਰ ਰਹੇ ਹਾਂ ਆਪਣੇ ਦੋਸਤਾਂ ਨੂੰ ਸ਼ੇਅਰ ਕਰਕੇ ਦਿਖਾ ਰਹੇ ਹਾਂ ਪਰਿੰਦੇ ਬਹੁਤ ਚੰਗੇ ਕਬੂਤਰ ਰੱਖੇ ਹੋਏ ਨੇ ਮਾਸ਼ਾਅੱਲਾ ਤੁਸੀਂ ਅੱਛੇ ਕਬੂਤਰ ਭਾਈ ਦੇਖੋ ਮਿਹਨਤ ਕਰਕੇ ਬਣਾਏ ਨੇ ਐਵੇਂ ਨਹੀਂ ਬਣ ਗਏ ਮਿਹਨਤ ਕੀਤੀ ਉਦੋਂ ਲੱਗੇ ਹੋਏ ਨੂੰ ਵੀ ਤੁਹਾਨੂੰ ਬੜੀ ਦੇਰ ਹੋ ਗਈ ਇਹਦੇ ਤੇ ਸਟਰਗਲ ਕਰ ਰਹੇ ਹਾਂ ਮਿਹਨਤ ਕਰ ਰਹੇ ਹਾਂ ਇੱਕ ਟਾਈਮ ਗੁਜ਼ਰਦਾ ਹੈ ਫਿਰ ਜਾ ਕੇ ਇਨਸਾਨ ਕਿਸੇ ਮੁਕਾਮ ਤੇ ਖੜਾ ਹੋ ਜਾਂਦਾ ਹੈ ਇੱਕਦਮ ਤੇ ਨਹੀਂ ਬੱਚਾ ਪੈਦਾ ਹੋਇਆ ਤਾਂ ਟੁਰਨ ਲੱਗ ਪਵੇ ਤੇ ਬਿਜ਼ਨਸ ਕਰਨ ਲੱਗ ਪਵੇ ਤੇ ਨਹੀਂ ਨਾ ਹੋ ਸਕਦਾ ਥੋੜ੍ਹਾ ਟਾਈਮ ਲੱਗਦਾ ਹੈ ਸਟੈਂਡ ਹੋਣ ਦਾ ਬੰਦੇ ਨੂੰ ਸਟੈਬਲਿਸ਼ ਹੋਣ ਟਾਈਮ ਸਹੀ ਗੱਲ ਹੈ ਵਾਹ ਮਜ਼ਾ ਆ ਗਿਆ ਇਹ ਜਨਾਬ ਜਿਸ ਹਿਸਾਬ ਦੇ ਮਾਦੀ ਸੀ ਇਹ 100 ਨੰਬਰ ਜੋੜਾ ਜੇ ਮੇਰਾ ਟੇਲਾਂ ਦੇਖ ਲਓ ਬੈਲੈਂਸ ਦੇਖ ਲਓ ਮਾਸ਼ਾਅੱਲਾ ਬੜਾ ਕੁਆਲਿਟੀ ਚ ਹੁੰਦੇ ਹੈਗੇ ਨੇ ਵਾਹ ਮਾਸ਼ਾਅੱਲਾ ਉਸ ਭਾਈ ਜੀ ਮੈਂ ਨਾ ਤੁਹਾਨੂੰ ਇੱਕ ਗੋਲਡਨ ਜੋੜੇ ਦਾ ਸ਼ੋਅ ਕਰਵਾਉਣ ਲੱਗਾ ਵਾਂ ਇਹ ਮੀਆਂ ਸਾਹਿਬ ਵਾਲਾ ਨਾ ਕਬੂਤਰ ਹੀ ਗਾ ਜਿਹਦਾ ਤੁਹਾਨੂੰ ਮੈਂ ਸ਼ੋਅ ਕਰਵਾਉਣ ਲੱਗਾ ਵਾਂ ਇਹ ਪੁਰਾਣੇ ਕਬੂਤਰ ਨੇ ਤੇ ਅੱਛੇ ਕਬੂਤਰ ਹੈਗੇ ਨੇ ਤੇ ਤੁਹਾਨੂੰ ਉਹਦਾ ਸ਼ੋਅ ਕਰਵਾਉਣ ਲੱਗੇ ਤੁਸੀਂ ਆਪਣੇ ਦੋਸਤਾਂ ਨੂੰ ਵੀ ਦਿਖਾਓ ਲੋਈ ਮੈਂ ਤੇ ਇਹ ਕਲਰ ਨਾ ਖੁਦ ਬਾਜ਼ਾਰ ਤੇ ਖੁਦ ਜੀ ਜੀ ਬੜੀ ਦੇਰ ਬਾਅਦ ਵੇਖਿਆ ਜੀ ਤੇ ਸਾਜੀ ਹੈ ਹੀ ਪੁਰਾਣੇ ਕਬੂਤਰ ਨੇ ਇਹਨਾਂ ਦੀਆਂ ਜ਼ਮੀਨਾਂ ਦੇਖੋ ਅੱਖਾਂ ਦੇ ਰਿੰਗ ਦੇਖੋ ਮਾਸ਼ਾਅੱਲਾ ਬਾਡੀ ਦੇਖੋ ਦੁਮਾਂ ਛੋਟੀਆਂ ਜੀਆਂ ਦੁਮਾਂ ਨੇ ਇੰਨੀ ਡਿਟੇਲਿੰਗ ਬਹੁਤ ਅੱਲਾ ਕਿਆ ਬਾਤ ਵਾਹ ਬੜੀ ਡਿਟੇਲਿੰਗ ਹੈਗੀ ਪਰਿੰਦੇ 'ਚ ਮਾਸ਼ਾਅੱਲਾ ਕਲਰ ਕੰਟਰੈਕਸ਼ਨ ਜਿਹੜਾ ਨਾ ਉਹ ਬੜਾ ਵੱਡਾ ਲੱਗਾ ਜਾਂਦਾ ਨਾ ਇੰਨਾ ਸਮਾਲ ਸਾਈਜ਼ ਦੇ ਵਿੱਚ ਔਰ ਇੰਨਾ ਤਾਰ ਕਬੂਤਰ ਵਾਹ ਸਮਾਲ ਨਹੀਂ ਮੀਡੀਅਮ ਸਾਈਜ਼ ਕਹਾਂਗੇ ਜੀ ਮੀਡੀਅਮ ਸਾਈਜ਼ ਮੀਡੀਅਮ ਸਾਈਜ਼ ਦੇ ਬਰਡ ਹੈਗਾ ਔਰ ਬੜਾ ਹੀ ਮਜ਼ੇਦਾਰ ਬੜਾ ਹੀ ਮਜ਼ੇਦਾਰ ਹੈਗਾ ਹਾਂ ਇਹ ਜਿਹੜੇ ਕਲਰ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਬਲੱਡ ਲਾਈਨ ਦੇ ਬਰਡਸ ਨੇ ਉਹ ਜ਼ਿਆਦਾ ਵੱਡੇ ਜੰਬੋ ਸਾਈਜ਼ ਦੇ ਨਹੀਂ ਮੀਡੀਅਮ ਸਾਈਜ਼ ਦੇ ਹੀ ਨੇ ਮੀਆਂ ਸਾਹਿਬ ਵਾਲੇ ਵੈਸੇ ਵੀ ਕਬੂਤਰ ਮੀਡੀਅਮ ਸਾਈਜ਼ ਮੀਡੀਅਮ ਸਾਈਜ਼ ਹੈ ਜੀ ਮੇਰੇ ਕੋਲ ਹੈ ਨੇ 3-4 ਦਾਣੇ ਪਰ ਮਾਸ਼ਾਅੱਲਾ ਸਾਰੇ ਮੀਡੀਅਮ ਸਾਈਜ਼ ਦੇ ਨੇ ਦੁਮਾਂ ਵੀ ਛੋਟੀਆਂ ਨੇ ਸਾਈਜ਼ ਵੀ ਮੀਡੀਅਮ ਹੈ ਪਰ ਅੱਛੇ ਬਰਡਸ ਨੇ ਅੱਛਾ ਕਲਰ ਬੜਾ ਮਸਤਾਰ ਹੈ ਤੁਹਾਨੂੰ ਨਾ ਮੈਂ ਦਿਖਾਉਣਾ ਫੀਮੇਲ ਵੀ ਨਾ ਜਿਹੜੀ ਇਹਨਾਂ ਨਾਲ ਮੈਂ ਪਾਈ ਆ ਮੇਰਾ 94 ਨੰਬਰ ਜੋੜਾ 96 94 ਇਹਦੇ ਨਾਲ ਨਾ ਅਸੀਂ ਇਹ ਮਾਦੀ ਪਾਈ ਆ ਇਹ ਕਿਹੜੀ ਹੈ ਇਹ ਮਾਦੀ ਜਿਹੜੀ ਜੀ ਇਹ ਤਸਵੀਰ ਵਾਲੀ ਬਲੱਡ ਲਾਈਨ ਦੇ ਵਿੱਚੋਂ ਬਿਲੋਂਗ ਕਰਦੀ ਇਹ ਫੀਮੇਲ ਉਹ ਹੀ ਹੈ ਤੇ ਬੜੇ ਅੱਛੇ ਮਾਸ਼ਾਅੱਲਾ ਇਹ ਬਰਡਸ ਹੈ ਕਿ ਨੇ ਇਹੋ ਜਿਹੇ ਮੈਂ ਕਿੱਥੇ ਕਬੂਤਰ ਵੇਖਿਆ ਲਾਸਟ ਟਾਈਮ ਇਹੋ ਜਿਹੀ ਕਬੂਤਰੀ ਮੈਂ ਪਹਿਲੇ ਵੀ ਕਿਤੇ ਵੇਖੀ ਹੁੰਦੀ ਇੰਚ ਨਹੀਂ ਆ ਰਹੀ ਦੇਖੋ ਸਰ ਬੇਸ਼ੁਮਾਰ ਛੱਤਾਂ 'ਤੇ ਤੁਸੀਂ ਜਾਂਦੇ ਹੋ ਸ਼ੋਅ ਕਰਦੇ ਹੋ ਸਾਡੇ ਕੋਲ ਵੀ ਤੁਸੀਂ ਸ਼ੋਅ ਕੀਤਾ ਬਸ ਮਾੜੇ ਮੋਟਾ ਜਿਹਾ ਪਰਿੰਦੇ ਰੱਖੇ ਹੋਏ ਨੇ ਤੁਸੀਂ ਬੜੇ ਛੁਪਾ ਰੁਸਤਮ ਹੋ ਮਾੜੇ ਮੂੜੇ ਕਹਿ ਕੇ ਚੰਗੇ ਵਹਾਈ ਆ ਰਹੇ ਹੋ ਚੰਗੇ ਭਾਅ ਜੀ ਹੈ ਤਾਂ ਮਾੜੇ ਬੰਦੇ ਆ ਨਾ ਅਸੀਂ ਬੜੇ ਹੀ ਸੀਲ ਕਬੂਤਰੀ ਹੈਗੀ ਮੈਂ ਨਾ ਤੁਹਾਨੂੰ ਦੋਸਤੋ ਇਹ ਬੜੇ ਹੀ ਪੁਰਾਣੀ ਨਸਲ ਦਾ ਕਬੂਤਰ ਹੈਗਾ ਔਰ ਇਹਦੀ ਏਜ ਵੀ ਬੜੀ ਹੋ ਗਈ ਸਰ ਜੀ ਇਹਦੀ ਏਜ ਜਿਹੜੀ ਹੈ ਕਮ ਅਜ਼ ਕਮ ਕੋਈ 10 ਸਾਲ ਦੇ ਕੋਲ ਦੀ ਔਰ ਅੱਖ 'ਚ ਤਾਂ ਇਹਦੀ ਜਾਲੀਆਂ ਭਰ ਗਈਆਂ ਹਾਂਜੀ ਇਹ ਯੰਗ ਸੀ ਜਦੋਂ ਮੈਂ ਇਹਨਾਂ ਦੇ ਬੱਚਾ ਲਿਆ ਅੱਛਾ ਇਹ ਸ਼ੁਰੂਆਤ 'ਚ ਵੀ ਇਹਦੀ ਆਈ ਅੱਖ ਸੀ ਸਰ ਜੀ ਹਾਂਜੀ ਇਹਨੇ ਨਾ ਜਿਹੜੀਆਂ ਅੱਖਾਂ ਐਸੇ ਤਰ੍ਹਾਂ ਰੰਗੀਨ ਅੱਖਾਂ ਹੀ ਰੱਖੀਆਂ ਨੇ ਆਪਣੀਆਂ ਸ਼ੁਰੂ ਤੋਂ ਹੀ ਇਹਦੀ ਅੱਖ ਦੇ ਵਿੱਚ ਨਾ ਲਾਲਗੀ ਜਿਹੜੇ ਲਾਲ ਜ਼ਰੇ ਸਨ ਨਾ ਉਹ ਸਨ ਇਹ ਉਮਰ ਦੇ ਨਾਲ ਇਹਨੇ ਲਾਲ ਜ਼ਰੇ ਆਪਣੇ ਘਟਾ ਦਿੱਤੇ ਨੇ ਮੈਂ ਤੁਹਾਨੂੰ ਨਾ ਇਹਦੀ 2014 ਦੀ ਤਸਵੀਰ ਦਿਖਾ ਸਕਦਾ ਵਾਂ 14 ਦੀ ਜਾਂ 13 ਦੀ
ਉਹਦੇ ਵਿੱਚ ਨਾ ਐਰੀ ਅੱਖਾਂ ਦੇ ਵਿੱਚ ਨਾ ਮਸਰ ਤਰ੍ਹਾਂ ਦੀ ਅੱਖ ਸੀ ਉਹਨੂੰ ਐਰੀ ਅੱਖ ਮਸਰ ਤਰ੍ਹਾਂ ਦੇ ਦਾਣੇ ਵਗਰੀ ਸੀ ਮਸਰੀ ਦਾਣੇ ਹਾਂ ਮਸਰ ਤਰ੍ਹਾਂ ਦਾਣੇ ਦੀ ਇਹ ਫਿਰ ਉਮਰ ਦੇ ਨਾਲ ਇਹਨੇ ਫਿਰ ਆਪਣਾ ਮਸਰ ਦਾਣਾ ਕੰਮ ਕਰਕੇ ਵਿੱਚ ਨਾ ਸੁਰਮਈ ਜ਼ਰੇ ਲੈ ਆਇਆ ਲਾਲਗੀ ਘੱਟ ਘੱਟਦਾ ਗਿਆ ਨੀ ਅੰਦਰ ਸੁਰਮਈ ਜ਼ਰੇ ਵਾਲੀ ਬੇਸ ਬਣਾ ਦਿੱਤੀ ਇਹਨੇ ਆਪਣੇ ਟੋਟਲੀ ਇਸ ਕਬੂਤਰ ਨੇ ਕਬੂਤਰ ਦਰਅਸਲ ਨਾ ਅਸੀਂ ਫੜਦੇ ਨਹੀਂ ਆ ਹੱਥ 'ਚ ਅਤੇ ਤਦ ਨਾ ਥੋੜ੍ਹਾ ਜਿਹਾ ਬੁਰਾ ਮਨਾਉਂਦੇ ਹੀ ਗਏ ਨੇ ਮਾਸ਼ਾਅੱਲਾ ਇਹ ਤੁਸੀਂ ਦੇਖੋ ਇਹ ਵੀ ਇਸੇ ਬਲੱਡ ਲਾਈਨ 'ਚ ਨਹੀਂ ਇਹ ਹੋਰ ਹੀ ਗਏ ਨੇ ਮੀਆਂ ਸਾਹਿਬ ਵਾਲੇ ਕਬੂਤਰ ਹੀ ਗਏ ਨੇ ਇਹਨਾਂ ਦਾ ਤੁਸੀਂ ਸ਼ੋਅ ਕਰੋ ਕੀ ਬਾਤ ਹੈ ਜੀ ਇਹ ਵੀ ਮੀਆਂ ਸਾਹਿਬ ਵਾਲੇ ਬਲੱਡ ਲਾਈਨ ਉੱਤਰ ਤੁਹਾਡੇ ਸਾਰੇ ਹੀ ਆਲਮੋਸਟ ਹੀ ਖਰੀਦਾਂ ਜੇ ਪਏ ਹੋਏ ਨੇ ਜੀ ਜੀ ਆਂਟੇ ਕਿੱਡੇ ਸੋਨੇ ਹੈਗੇ ਨੇ ਇਹਦੇ ਉੱਤੇ ਇਹ ਸਾਰੇ ਸਾਰੇ ਕਬੂਤਰ ਮੇਰੇ ਕੋਲ ਮਾਸ਼ਾਅੱਲਾ ਕੋ 3-4 ਜੋੜੇ ਨੇ ਤੇ ਸਾਰੇ ਐਸੇ ਬਲੱਡ ਲਾਈਨ ਦੇ ਹੀ ਨੇ ਓਏ ਇਹ ਕਿੱਥੋਂ ਕੱਢ ਕੇ ਲਿਆਏ ਹੋ ਵਾਹ ਇਹ ਮਾਸ਼ਾਅੱਲਾ ਬੜੇ ਅੱਛੇ ਰਿਜ਼ਲਟ ਲਾਸਟ ਤੇ ਆਇਆ ਆਈ ਹੈ ਮਾਦੀ ਇਹ ਤਾਂ ਨਹੀਂ ਲੇਕਿਨ ਕੀ ਬਾਤ ਆ ਇੱਕ ਮਾਦੀ ਦਾ ਸ਼ੋਅ ਕਰਾ ਜਾਓ ਲੈ ਕੇ ਆਓ ਫਿਰ ਵੱਡੀ ਮਾਦੀ ਜੇ ਉਹ ਵੀ ਉਹਦਾ ਹੀ ਤੁਹਾਨੂੰ ਸ਼ੋਅ ਕਰਾ ਰਿਹਾ ਲਾਸਟ ਬਟ ਨੋਟ ਲਾ ਐਟ ਲੀਸਟ ਕੀ ਬਾਤ ਆ ਯਾਰ ਕੀ ਅੱਲਾ ਨੇ ਇਹਨੂੰ ਬਦਲ ਦਿੱਤਾ ਵਾਹ ਯਾਰ ਵਾਹ ਮਜ਼ਾ ਆ ਗਿਆ ਮੈਂ ਕਿਹਾ ਹੁਣ ਐਂਡ ਤੁਹਾਨੂੰ ਨਾ ਐਂਡ ਤੇ ਤੁਸੀਂ ਖਜ਼ਾਨਾ ਖੋਲ ਕੇ ਲਿਆਏ ਮੈਂ ਕਿਹਾ ਤੁਹਾਡਾ ਫਿਰ ਦਿਲ ਕਰ ਪਵੇ ਵੇਖਣ ਨੂੰ ਓਏ ਹੋਏ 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 ਯਾਰ ਕੀ ਬਾਤ ਇਹਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਇਹ ਜੋ ਚੀਜ਼ ਹੈ ਨਾ ਇਹ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਕਿ ਆ ਕੀ ਬਲਾ ਹੈਗੀ ਇਹ ਮੇਰੇ ਮਾਸ਼ਾਅੱਲਾ 43 ਨੰਬਰ ਬਲੱਡ ਹੀ ਆਵੇ ਐਲਾ ਤੇ ਇਹ ਵੀ ਮੇਰੇ ਕੋਲ ਬੜਾ ਅੱਛਾ ਰਿਜ਼ਲਟ ਕੱਢਦੇ ਪਏ ਹੀ ਨੇ ਇਹਦਾ ਪਿਛਲੇ ਵਸਾਰ ਦੇ ਵਿੱਚ ਨਾ 43 ਨੰਬਰ ਪੱਠਾ ਵੀ ਉੱਡਦਾ ਸੀ ਬਕਾਇਦਾ ਵੀਡੀਓ ਲੱਗੀਆਂ ਨੇ ਉਹਨਾਂ ਦੀਆਂ ਵੀ ਇਹਨਾਂ ਦੇ ਬੱਚਿਆਂ ਦੀਆਂ ਵੀ ਇਹ ਤੁਸੀਂ ਦੇਖੋ ਜ਼ਰਾ ਇਹ ਵੱਡੀ ਮਾਦੀ ਦਾ ਹੀ ਸ਼ੋਅ ਕਰਵਾ ਰਿਹਾ ਵਾਂ ਤੁਹਾਨੂੰ ਇਹ ਵੀ ਮੇਰੀ ਵੱਡੀ ਮਾਦੀ ਸੀ ਇਹ ਜਿਹੜੀ ਹੁਣ ਤੁਹਾਨੂੰ ਦਿਖਾ ਰਿਹਾ ਵੀ ਵੱਡੀ ਮਾਦੀ ਦੋਵੇਂ ਵੱਡੀਆਂ ਮਾਦੀਆਂ ਮੀਆਂ ਸਾਹਿਬ ਵਾਲਾ ਵੀ ਮੀਆਂ ਸਾਹਿਬ ਵਾਲਾ ਵੀ ਬੜਾ ਸਟੱਫ ਰੱਖਿਆ ਇਹਨੂੰ ਮੂਸਾ ਭਾਈ ਨੇ ਮਾਦੀ ਵੀ ਜ਼ਰਾ ਕਰੀਸ 'ਚ ਪਈ ਹੋਈ ਬੜੀ ਸਾਡੀ ਮਹਿਮਾਨ ਨਵਾਜ਼ੀ ਕੀਤੀ ਅਸੀਂ ਤੁਹਾਡੇ ਸ਼ੁਕਰ ਗੁਜ਼ਾਰ ਹਾਂ ਬੜਾ ਪ੍ਰੋਟੋਕੋਲ ਦਿੱਤਾ ਆਇਆ ਸ਼ੋਕ ਕੀਤਾ ਜੇ ਮੇਰੇ ਕੋਲ ਨਾਲੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰਦੇ ਪਏ ਸ਼ੋਕ ਆ ਸਾਡਾ ਤੇ ਲਾਸਟ 'ਚ ਕੋਈ ਪੈਗਾਮ ਦੇ ਦਿਓ ਕਬੂਤਰਬਾਜ਼ ਭਾਈਆਂ ਵਾਸਤੇ ਸਰ ਜੀ ਕਬੂਤਰਬਾਜ਼ ਭਾਈਆਂ ਲਈ ਇਹੀ ਪੈਗਾਮ ਹੈ ਸੀਜ਼ਨ ਚੱਲ ਰਿਹਾ ਉਡਾਨ ਵਾਲਾ ਤੇ ਮੈਂ ਆਪਣੇ ਦੋਸਤਾਂ ਨੂੰ ਇਹੀ ਸ਼ੇਅਰ ਕਰਾਂਗਾ ਗੱਲ ਪਲੀਜ਼ ਤੁਹਾਡੇ ਕੋਲ ਕਿਸੇ ਦਾ ਕਬੂਤਰ ਉੱਡਿਆ ਹੋਇਆ ਆਉਂਦਾ ਹੈ ਉਹਦੇ ਪੈਰ 'ਚ ਰਿੰਗ ਨੰਬਰ ਦੀ ਹੁੰਦੀ ਹੈ ਪਲੀਜ਼ ਉਹਨੂੰ ਕਾਲ ਕਰਕੇ ਉਹਨੂੰ ਉਹਦਾ ਪਰਿੰਦਾ ਵਾਪਸ ਦੇ ਦਿਓ ਕਿਉਂਕਿ ਉਹਦਾ ਪੂਰੇ ਸਾਲ ਦਾ ਸ਼ੌਕ ਉਸ ਪਰਿੰਦੇ ਦੇ ਸਿਰ 'ਤੇ ਹੋ ਸਕਦਾ ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰ ਸਕਦਾ ਵਾਂ
कि मेरे भाई हो तुम उन्हों का शौक ना खराब करो, हो सकता उन्हों का दिल का अजीज कबूतर होना उस ही उन्हों का शौक हो। मैं थोड़े अगर रिक्वेस्ट यही कराँगा वो दोस्तों अगर जेडे कबूतर जिन्होंने को आते हैं तो टैलीफोन नंबर वाली रिंग पे होने बावजूद कॉल नहीं करते, क्योंकि मैं जाती तौर पर भी यही गल तो बड़ा ही खुद भी परेशान होया सा पिछले विसाख के कबूतर गए सन तो दोस्तों यार ने फोन किसी ने नहीं किए, साढ़े चंद ऐसे परिंदे गए ने। सही गल है, यही मेरा एक छोटा जहा मैसेज है जरा करना चाहिए, इन थोड़ा जहाँ फैलाना चाहिए इस मैसेज न ताकि दोस्त एक दूजे का कबूतर फड़ते हैं उन्होंने देना चाहिए। सही गल है, वाह लो जी दोस्तों उम्मीद करना अज का शौक शिकार अज का इंटरव्यू तुम्हें पसंद आएगा, मिलने नई वीडियो च नए शौक के नाल, खुदा हाफिज। माशाल्लाह।